ਫਿਰ ਜਿਹੜੇ ਦੌਲਤ ਇਮਾਨ ਮਹਰੂਮ ਹੈ ਉਹ ਇਹਨਾਂ ਪਾਬੰਦੀਆਂ ਤੋਂ ਆਜ਼ਾਦ ਹੈ। ਉਸੇ ਕੋਈ ਪਾਬੰਦੀਆਂ ਨਹੀਂ, ਇਹ ਪਾਬੰਦੀਆਂ ਸਿਰਫ ਬੰਦਾ ਏ ਮੋਮਿਨ ਦੇ ਉੱਤੇ ਨੇ। ਲੇਕਿਨ ਜਦੋਂ ਬੰਦਾ ਏ ਮੋਮਿਨ ਇਹਨਾਂ ਪਾਬੰਦੀਆਂ ਨੂੰ ਇਖਤਿਆਰ ਕਰਦਾ ਹੈ ਔਰ ਇਹਨਾਂ ਦੇ ਉੱਤੇ ਅਮਲ ਪੈਰਾ ਹੁੰਦਾ ਹੈ, ਆਪਣੀ ਜ਼ਿੰਦਗੀ ਅੱਲਾਹ ਔਰ ਅੱਲਾਹ ਦੇ ਰਸੂਲ ਦੀ ਇਤਾਅਤ ਤੇ ਫਰਮਾਬਰਦਾਰੀ ਵਿੱਚ ਗੁਜ਼ਾਰਦਾ ਹੈ, ਫਿਰ ਅੱਲਾਹ ਰੱਬੁਲ ਇੱਜ਼ਤ ਜੱਲਾ ਕਰੀਮ ਉਸਨੂੰ ਬਹੁਤ ਬੜਾ ਇਨਾਮ ਵੀ ਅਤਾ ਫਰਮਾਉਂਦੇ। ਸਰਕਾਰ ਦੇ ਆਲਮ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨੇ ਇਰਸ਼ਾਦ ਫਰਮਾਇਆ, ਜਦੋਂ ਬੰਦਾ ਏ ਮੋਮਿਨ ਕਬਰ ਦੇ ਅੰਦਰ ਜਾਂਦਾ ਹੈ, ਉਹ ਬੰਦਾ ਏ ਮੋਮਿਨ ਕਿ ਜਿਸਨੇ ਆਪਣੀ ਜ਼ਿੰਦਗੀ ਅੱਲਾਹ ਦੇ ਰਸੂਲ ਦੀ ਇਤਾਅਤ ਤੇ ਫਰਮਾਬਰਦਾਰੀ ਵਿੱਚ ਗੁਜ਼ਾਰੀ ਹੈ, ਜਦੋਂ ਕਬਰ ਵਿੱਚ ਜਾਂਦਾ ਹੈ ਮੁਨਕਰ ਨਕੀਰ ਆਉਂਦੇ ਨੇ ਉਸਦੇ ਕੋਲੋਂ ਸਵਾਲ ਕਰਦੇ ਨੇ ਔਰ ਉਹਨਾਂ ਦੇ ਸਵਾਲਾਂ ਦੇ ਉਹ ਜਵਾਬ ਸਹੀ ਦੇ ਦਿੰਦਾ, ਫਿਰ ਉਹ ਆਖਦੇ ਨੇ ਕਿ ਅਸੀਂ ਤੇਰਾ ਚਿਹਰਾ ਤੱਕ ਕਈ ਸਮਝ ਗਏ ਸਾਂ ਕਿ ਤੂੰ ਸਾਡੇ ਸਵਾਲਾਂ ਦੇ ਜਵਾਬ ਸਹੀ ਦੇ, ਤੇਰੇ ਚਿਹਰੇ ਤੋਂ ਸਾਨੂੰ ਪਤਾ ਚੱਲ ਗਿਆ ਸੀ। ਔਰ ਫਿਰ ਅੱਲਾਹ ਅੱਲਾ ਮਜਦੂਲ ਕਰੀਮ ਦੀ ਤਰਫੋਂ ਐਲਾਨ ਹੁੰਦਾ ਔਰ ਇਰਸ਼ਾਦ ਫਰਮਾਇਆ ਜਾਂਦਾ ਕਬਰ ਦੇ ਅੰਦਰ ਜੰਨਤੀ ਬਿਛਾਉਣਾ ਵਿਛਾ ਦਿਓ, ਜੰਨਤ ਦੀ ਖਿੜਕੀ ਖੋਲ ਦਿਓ, ਜੰਨਤ ਦੀਆਂ ਹਵਾਵਾਂ ਇਸਦੀ ਕਬਰ ਦੇ ਅੰਦਰ ਦਾਖਲ ਕਰ ਦਿਓ, ਫਿਰ ਉਹ ਕਿਆਮਤ ਕਾਇਮ ਹੋਣ ਤੱਕ ਗੋਇਆ ਕਿ ਉਹ ਜੰਨਤ ਦੇ ਅੰਦਰ ਮੌਜੂਦ।